हाँ जी सच हाँ जी सत श्रीकाल पंजाबीओ की हाल चाल ठीक ठाक हो जी ढाडा सारे का बहुत ज्यादा स्वागत किया जाता ढाडे अपने यूट्यूब चैनल से और ठीक ठाक हो जी वधिया सारे ठीक है हाँ सही आप चले सिटी तुम घुमा के लिया पुछया ही इसमें है डॉक्टर की किस्मत जिस डॉक्टर ने मेरा हेयर ट्रांसप्लांट किया था किस्मत इस लिफाफे में बंद है अगर ये बाल मेनू सब बाल कोई चक्कर नहीं का सारा कुछ सही है थोड़े बैले जे है ना जे ना आए डॉक्टर साहब जी बाकी सारे जाने मेनू कहंदे आ डॉक्टर साहब जी ਤੁਹਾਡੇ ਮੇਰੇ ਕੈਮਰੇ ਤੇ ਹੁਣੇ सारे जाने मेनू कहंदे आ कि डॉक्टर ਦਾ ਨਾਮ ਦੱਸ ਦੋ ਕਿਥੋਂ ਬਾਲ ਲਵਾਏ ਤੁਸੀਂ ਵੀ ਹਲੇ 2-3 ਮਹੀਨੇ ਲੱਗਣੇ ਆ ਪੂਰੇ ਆਉਣ ਨੂੰ ਹਲੇ ਥੋੜੇ ਆਪਾਂ ਚੱਲਦੇ ਨਾਲੇ ਤੁਹਾਨੂੰ ਮਿਲਵਾਉਣੇ ਆ ਜੋ ਗੱਡੀ ਦੇ ਹੋਵੇ ਨਾ ਧੋਤੀ ਗਈ ਮੀਂਹ ਨਾਲ ਆਪ ਹੀ ਧੋਤੀ ਗਈ ਚਲ पूरे मैं क्या इंच इंच क्या बात है अद्धा इंच चल यार चल बंद कर देने ए इतों 2 इंच व्लॉगर पंजाब च व्लॉगर बहुत हो रहा है तू भी व्लॉगर बन गया मैं कनेडा बैठा तू भी मैंने टिचर कर दे कि तू ब्लॉगर रहे हैं ब्लॉगर मैं क्या नहीं मैं ब्लॉगर नहीं मैं उदा वीडियो बनाना है फन शादियाँ पाना है हम रोज मेरे तो कंटेंट पुछता अच की पाइए मेरा ब्लॉग होने ही बंद करता जो तो यह है साढ़े ने मैंने अपने आंकू बेलियां खाने की आदत पाती बड़े नाम वीडियो छोटे नाम दबे जाते हैं छोटे छोटे नाम दबे हो गए गल तो सही गल है ताइयों मैं अपने नाते रखे नहीं चैनल भरा अपने दोनों के नाते रखे है तू कि लालची बंदा तू अपना चैनल बनाया गौरवी शेर गिल 0-300 अलग चैनल हम अपना एक अलग मैं भी बनाऊंगा क्योंकि पहली तो कमाई सारे अद्ध बंट लेने सारे जने आप अपने बारे तू रेवेन्यू लॉस हो जाना तेरा फिर मैं कंपनी तेरे को कंपनी रजिस्टर कराई है मैं ताकि रिकॉर्डिंग नहीं वायरल हो रही थी मैं कंपनी इसे करके रजिस्टर कराई है वो किन्ने रोस्टर ने आज वीडियो चलाई बदल देखो कि साफ होया पिया वैसे एक गल है हर वारी मौसम विभाग ने जो जो भी फैसला लेके क्या होंगे भी झोने 9 तरीक तो बाद लाओ कोई गलबात होंगी उस मीह उस टाइम आ जाते होंगे देख लो पर असी गए थे गुरदासपुर वालू उ बड़े सियाने सियाने लोग से सहरिया वाल भी वो आप भी बड़े सियाने ने जिन्होंने कि 10 तरीक तो लाना पहले ही शुरू करता ऐसा सियाणिया रूह अपने पंजाब बहुत ने कि जिन्होंने झोना लाना बंद तो की करना वो तरीक तो भी पहले ही लाना शुरू कर देंगे देखना भी है पकना सुकना के होर तरीकां दे डिपेंड रहन तो फिर तो औखा हो जू ना अच्छा कमाल दी गल है हाँ जी बाबे मैनू हुणे हुणे पंप दिता भी जो बनता बना दे ले चक्को है बाबा जी आपां तुसीं बड़े जाने भैणां दे टकरां दे होणे सी भरावां दे बड़े मैसेज मैसेज आए कि ट्रांसप्लांट कित्थों कराया ट्रांसप्लांट कित्थों कराया मैं वीरो तुहानूं रिक्वेस्ट करनी चाहुंदा मैं तां जो करवाया करवाया बहुत थां तां डाक्टर बैठे बट किसे दे एवें धक्के ना चढ़ जिओ मैं डाक्टर बारे किसे नूं इहदे बारे तां नहीं दसदा पिया कि इहने अपने तों पैसे बहुत लए सीगे इन्ने मशहूरी तो पैसे तो अपने दिता नहीं आप क्यों दसीए दूजी गल यह है यार एवं नुकसान होगा मैं सीरीयस कहना पाया क्योंकि बहुत ज्यादा डॉक्टर है हरेक को कहना मेरे को लेटेस्ट टकनीक है लेटेस्ट आ एक चंडीगढ़ बहुत जाते खरे उतों वधिया बाल लैंदे पिछो भी मतलब के बड़ी कोई जगह चक्कर नहीं गा पिछो भी जगह सारी कवर आ इत्थे बस माड़ा माड़ा बैल्ड है इदां ही उत्थे चंडीगढ़ चंडीगढ़ जे करवाउंदे जां कदे होर करवाउंदे आ इदां ट्रांसप्लांट करा के ते मुड़ के दुबारा फिर दुबारा सिटिंग्स लैणियां पैंदियां बट जित्थों आपां कराया उत्थे इदां दा स्यापा नहीं हैगा बट मैं सिर्फ उहनां दी तां नहीं मैनूं दसदा पिया मेरा भरा तुसीं मेरे मगर लग के जाओगे मुड़ के तुहाडा रिजल्ट आया तुसीं कहणा भाजी ने तां विचों कमीशन खा ली मेरे अपना इदां दा कोई चक्कर नहीं हैगा ठीक आ जां मैं जोंना इक टोक गल करके उहनां वी 10,000 पिछण मगर देई चली फिर बंदे भेजदा वी आ समझदे तुसीं फिर तो गाला खानिया बन दया भी पर जो कुछ किया नहीं कराया नहीं जो मशहूरी कर दे फिर उन्होंने वह भी बनता होंगे ना हम ला लो जिदा कल मेरे यूट्यूब एड मैं दऊंगा किसी चीज की मशहूरी मैं पैसे लैके ही करूंगा ना
ਕੀ ਕਿਉਂ ਕਰੂੰਗਾ ਜਦ ਕੱਲ ਮੇਰੀ ਵੀਡੀਓ ਨਹੀਂ ਹੋ ਚੇ ਨਹੀਂ ਫੇ ਜੇ ਕੁਝ ਗਲਤ ਹੁੰਦਾ ਫੇ ਮਾਨਤਾ ਨੂੰ ਮਸ਼ਹੂਰੀ ਵਾਲੇ ਦਾ ਵੀ ਬਣਦਾ ਹੁੰਦਾ ਤੇ ਮੇਰੀ ਇੱਕ ਗੱਲ ਹੋਰ ਸੁਣ ਲਓ ਜਿਹੜੀ ਮੈਂ ਮਸ਼ਹੂਰੀ ਕਰੂੰਗਾ ਉੱਤੇ ਅਮਲ ਨਾ ਕਰਿਆ ਕਰੋ ਉਹ ਮੈਨੂੰ ਮਸ਼ਹੂਰੀ ਕਹਿੰਦੇ ਪੈਸੇ ਮਿਲਦੇ ਆ ਜੀ ਪਰ ਉਹਨਾਂ ਦੀ ਦੇ ਲੋ ਸਕੀਮ ਕਿੰਨੀ ਦੱਸਣ ਦੂਜੇ ਚੈਨਲ ਤੋਂ ਡੈਂ ਦੱਸਣ ਦੂਜੇ ਵਾਰੇ ਡੈਂ ਹਾਂ ਕਿਉਂਕਿ ਉਸ ਵੀਡੀਓ 'ਚ ਮੈਂ ਦੱਸ ਨਹੀਂ ਸਕਦਾ ਉਹ ਵੀਡੀਓ 'ਤੇ ਮੈਨੂੰ ਪੈਸੇ ਆਏ ਹੋਏ ਆ ਇਸ ਕਰਕੇ ਮੈਂ ਕਹਿੰਦਾ ਉਸ ਚੀਜ਼ 'ਤੇ ਅਮਲ ਨਹੀਂ ਕਰਨਾ ਜਿਹੜੀ ਮੇਰੀ ਕੱਲ੍ਹ ਵੀਡੀਓ ਆਊਗੀ ਖੇਤੀਬਾੜੀ ਦੱਸਿਆ ਠੇਕੇ ਤੇ ਹੁਣ ਠੇਕਾ ਦਾ ਪਹਿਲਾਂ ਹੀ ਚੱਕ ਦੀਦਾ ਆ ਠੇਕਾ ਦਾ ਜਦੋਂ ਪਹਿਲੇ ਉਹ ਤਾਂ ਯਾਰ ਠੇਕਾ ਸਾਡਾ ਤੁਹਾਨੂੰ ਦੱਸਿਆ ਵਿਆਜਾਂ ਤੇ ਲੰਘਦਾ ਇਹ ਦੇਖਣ ਨੂੰ ਸੋਹਣਾ ਲੱਗਦਾ ਹੁੰਦਾ ਕਹਿਣਾ ਖਰੇ ਏਡੀ ਏਦਾਂ ਬਹੁਤ ਭਰਾਵਾ ਪੈਸਾ ਪੂਹਾ ਕੁਛ ਨੀ ਗਾ ਸਹੀ ਆ ਮੈਂ ਕਿਹਾ ਜਦੋਂ ਕਰੋੜ ਜੀ ਦੇ ਵੋਟ ਮਗਰ 7-8 ਲੱਖ ਵਿਆਜ ਜਾਂਦਾ ਜਿਹਨਾਂ ਦਾ ਜਾਂਦਾ ਹੋਊਗਾ ਮੈਨੂੰ ਉਹਨਾਂ ਨਾਲ ਮੈਂ ਗੱਲ ਕਰਦਾ ਬੜੇ ਲੋਕਾਂ ਨੇ ਤੜ ਜੜੀ ਲਿਮਟਾਂ ਚੱਕੀਆਂ ਹੋਈਆਂ ਭਰਾਵਾ ਪਹਿਲਾਂ ਆਪਣੀ ਤਾਂ ਹੈ ਹੀ ਇੰਨੇ ਕੁ ਦੀ ਆ ਲੋਕਾਂ ਦੀਆਂ ਭਰਾਵਾ ਮੈਂ ਦੇਖਿਆ 20-20 ਕਰੋੜ ਦੀਆਂ ਲਿਮਟਾਂ ਬੱਲਾ ਆਪਣੀ ਤਾਂ ਫੇਰ ਵੀ ਸਾਰੀ 1.5 ਕਰੋੜ ਦੀ ਆ ਕਰੋੜ ਦੀ ਆ 1.25 ਕਰੋੜ ਦੀ ਆ ਹੁਣ ਆਪਾਂ ਗੱਲ ਇਹ ਕਰਦੇ ਹਾਂ ਕਿ ਵੀਰੇ ਜਿੱਦਾਂ ਕਈਆਂ ਨੂੰ ਲੱਗਦਾ ਹੋਣਾ ਕਿ ਚੱਲ ਯੂਟਿਊਬ ਤੋਂ ਪੈਸੇ ਆਉਂਦੇ ਉੱਦਾਂ ਵੀ ਕਮਾਈ ਕਰਦੇ ਉੱਦਾਂ ਹਨਾ ਕਈਆਂ ਨੂੰ ਲੱਗਦਾ ਹੋਣਾ ਯੂਟਿਊਬ ਵਾਲੇ ਪੈਸੇ ਜਿੱਦਾਂ ਯੂਟਿਊਬ ਵਾਲੇ ਪੈਸੇ ਤਾਂ ਲੱਗ ਜਾਂਦੇ ਇੱਦਾਂ ਹੀ ਹਨਾ ਤੇ ਬਾਕੀ ਕਰਜ਼ੇ ਕੁਰਜ਼ੇ ਸਾਰਿਆਂ ਨੂੰ ਚੱਕੇ ਹੁੰਦੇ ਯਾਰ ਹਨਾ ਇਹ ਜ਼ਮੀਨਾਂ ਤੇ ਕਰਜ਼ੇ ਚੱਕ ਹੋ ਹੀ ਜਾਂਦੇ ਯਾਰ ਗੱਲ ਇੱਦਾਂ ਦੀ ਹੈ ਖਰਚੇ ਵਧੇ ਹੋਏ ਆ ਵਾਹਿਗੁਰੂ ਬਸ ਦੇ ਹੀ ਜਾਂਦਾ ਉਹਨਾਂ ਮਾੜਾ ਗੁਜ਼ਾਰਾ ਹੁੰਦਾ ਆ ਇੰਨਾ ਗੁਜ਼ਾਰਾ ਹੀ ਚੱਲੀ ਜਾਵੇ ਬਹੁਤ ਹੈ ਇਹ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਬਾਕੀ ਜੈ ਜੈਕਾਰ ਆ ਬਸ ਜਲੰਧਰ ਸ਼ਹਿਰ ਪਹੁੰਚ ਚੁੱਕੇ ਜਲੰਧਰ ਸ਼ਹਿਰ ਤੁਹਾਡੀ ਆ ਇੱਥੋਂ ਬਹੁਤ ਮੰਦੀ ਲੱਗੀ ਪਈ ਚਲੋ ਇੱਥੋਂ ਰੱਖ ਲੈਣੇ ਕੈਮਰਾ ਜਲੰਧਰ ਸ਼ਹਿਰ ਦੇਖੋ ਤੁਸੀਂ ਕਿਆ ਗੱਲਬਾਤ ਹੈ ਲੱਗੀ ਫੇਰ ਸੋਹਣਾ ਯਾਰ ਪਤਾ ਲੱਗਦਾ ਕਿ ਮੀਂਹ ਪਿਆ ਆ ਝੋਨੇ ਦੇ ਮੌਸਮ ਵਿੱਚ ਮੀਂਹ ਨਾ ਪਵੇ ਤਾਂ ਚੰਗਾ ਥੋੜਾ ਲੱਗਦਾ ਹੁਣ ਆਪਾਂ ਗੱਡੀ ਕੱਦੂ ਹੀ ਤਾਰਨੀ ਫੇਰ ਮੁੜ ਕੇ ਆਪਣੇ ਤੇ ਵੀ ਗਾਣਾ ਆਊਗਾ ਬਾਪੂ ਨਾ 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 ਫੋਟੋ ਲਾਤੀ ਉਹਨਾਂ ਦੀ ਬੰਦਿਆਂ ਦੀ ਸਹੀ ਗੱਲ ਆ ਆਪਾਂ ਨਹੀਂ ਕਰਾਉਣਾ ਲੱਸੀ ਲੱਸੀ ਨਹੀਂ ਕਰਾਉਣੀ ਅਸੀਂ ਸਹੀ ਗੱਲ ਨਹੀਂ ਬਾੜਦਾ ਕਦੂ ਅਸ ਉਹ ਡਾਕਟਰ ਦੀ ਗੱਡੀ ਖੜੀ ਡਾਕਟਰ ਦੀ ਡਰਾਈਵਰ ਓਏ ਓਏ ਡਾਕਟਰ ਦੀ ਡਰਾਈਵਰ ਖੜੀ ਆ ਓਏ ਡਾਕਟਰ ਦੀ ਡਰਾਈਵਰ ਸਾਹਿਬ ਪੈਸੇ ਤਾਂ ਇੰਨੇ ਬਣਾਉਂਦੇ ਡਰਾਈਵਰ ਪੁਰਾਣੀ ਕਿ ਚੱਕਰ ਨਹੀਂ ਸਮਝੇ ਡਾਕਟਰ ਕਹਿੰਦਾ ਇਦਾਂ ਮੈਂ ਕਹਿੰਦਾ ਡਾਕਟਰ ਸਾਹਿਬ ਦੇ ਮੁਰਗੇ ਤੇ ਰਿਹਾ ਕਿੰਨੇ ਚਿਰ ਬਾਅਦ ਡਿੱਕੇ ਆਉਂਦਾ ਇਹ ਤੇ ਅਸੀਂ ਇਹਨਾਂ ਨੇ ਫੋਟੋ ਲਗਾਈ ਹੋਈ ਹੈ ਐਸਾ ਤਾਂ ਮੈਨੇ ਕੁਝ ਨਹੀਂ ਫੀਲ ਕੀਤਾ ਪਹਿਲੇ ਐਸੇ ਫਿਰ ਐਸੇ ਐਸਾ ਤਾਂ ਨਹੀਂ ਹੈ ਬਾਬਾ ਜੀ ਡਾਕਟਰ ਸਾਹਿਬ ਨੂੰ ਤਾਂ ਮਿਲ ਲਿਆ ਉਹ ਵੀ ਤਾਂ ਨਾ ਗੱਲ ਡਿਸਕਸ ਕਰਦੇ ਆਪਾਂ ਨੂੰ ਹੁਣੇ ਇੱਕ ਭਰਾ ਟੱਕਰਿਆ ਗੱਡੀ 'ਚ ਸੀਗਾ ਮੈਨੂੰ ਕਹਿੰਦਾ ਫੋਨ ਮਾਰ ਕੇ ਬਾਜਾ ਮਰਨ ਡਿਆ ਮੈਂ ਕਿਹਾ ਹਾਂਜੀ ਸਾਈਡ ਤੇ ਕਰ ਲਓ ਬਾਜਾ ਮਰਨ ਡਿਆ ਗੱਡੀ ਆ ਨੂੰ ਆ ਜਾ ਐਕਸਾਈਟਿਡ ਹੋ ਗਿਆ ਕਹਿੰਦਾ ਜਿਆਦਾ ਹੋ ਗਿਆ ਮੈਨੂੰ ਕਹਿੰਦਾ ਆ ਜਾ ਮੇਰੇ ਕੋਲ ਮੈਂ ਕਿਹਾ ਰੋਕ ਜੇ ਸਾਈਡ ਤੇ ਲਾ ਸਾਈਡ ਤੇ ਲਾ ਕੇ ਬਾਜੀ ਕਹਿੰਦਾ ਬਲੌਗ ਐਂਡ ਐਂਡ ਮੈਂ ਕਿਹਾ ਠੀਕ ਹੈ ਵੀਰ ਮੈਨੂੰ ਕੋਲ ਬੁਲਾ ਕੇ ਦੱਸਣਾ ਤੂੰ ਉੱਥੋਂ ਦੱਸ ਦੇ ਆ ਪੁੱਤਰ ਆ ਭਲਾ ਮਾਮਾ ਬਾਕੀ ਵੀਰੇ ਯਾਰ ਡਾਕਟਰ ਸਾਹਿਬ ਨੂੰ ਮਿਲ ਕੇ ਯਾਰ ਡਾਕਟਰ ਸਾਹਿਬ ਨੇ ਯਾਰ ਡਾਕਟਰ ਸਾਹਿਬ ਦਾ ਵੀ ਦਿਲ ਟੁੱਟ ਗਿਆ ਦੇਖ ਕੇ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤਾਂ ਕੀਤੀਆਂ ਸੀਗੀਆਂ ਇਹਨੇ ਮੈਡੀਸਨ ਵਿੱਚ ਛੱਡਤੀ ਮੈਡੀਸਨ ਯਾਰ ਖਾਣੀ ਸੀਗੀ 8 ਮਹੀਨੇ ਮੈਡੀਸਨ ਮੈਂ ਖਾਧੀ ਆ 3-4 ਮਹੀਨੇ ਉਹ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਕਿ ਫੇਰ ਵੀ ਪੂਰੀ ਲਹਿਰ ਮਤਲਬ ਕਿ ਰੂਟ ਨਾ ਚਲਾ ਦੇਣੀ ਆਪਾਂ ਫੇਰ ਵਿੱਚੋਂ ਫੇਰ ਕੱਢ ਦੇਣੀ ਆ ਰੂਟ ਦੇ ਵਿੱਚੋਂ ਰੂਟ ਦਾ ਠਾਰ ਪਰ ਮਤਲਬ ਕਿ ਉਦਾਂ ਜੇ ਕਿਸੇ ਹੋਰ ਥਾਂ ਤੋਂ ਟ੍ਰਾਂਸਪਲਾਂਟ ਜਿੰਨੇ ਵੀ ਕਰਾਇਆ ਹੋਊਗਾ ਫੇਰ ਵੀ ਉਹਦੇ ਇਦਾਂ ਦੇ ਨਹੀਂ ਹੋਣੇ ਹਾਂ ਪਤਾ ਨਹੀਂ ਲੱਗਦਾ ਇਹ ਆਪਾਂ ਹੁਣ ਬਾਅਦ ਵਿੱਚ ਕਹੀ ਜਾਈਏ ਬੈਲੇ ਫੇਰ ਹੁਣ ਜੇ ਮੈਂ ਮੰਨਾਂ ਹੀ ਨਾ ਵਿੱਚੋਂ ਜਿਹੜੀ ਹੁੰਦੀਆਂ ਉਹ ਬੜਾ ਭੁੱਖ ਲੈਂਦੇ ਇਦਾਂ ਉਹ ਭੁੱਖ ਜੇ ਲਾਵਾ ਬਾਲ ਕੀ ਕਹਿੰਦੇ ਉਹਨੂੰ ਉਹ ਕਦੇ ਕਰਨਾ ਬਾਬਾ ਜੀ ਦਵਾਈ ਲੈਣੀ ਸੀ ਆਪਾਂ ਇਧਰ ਨੂੰ ਕਿੱਥੇ ਜਾਣਾ ਮੈਂ ਫੋਨ ਮੇਰਾ ਘਰੇ ਆ ਤੇ ਬਾਬਾ ਜੀ ਉਧਰੋਂ ਤਾਂ ਜਾਇਆ ਇੱਕ ਵਾਰੀ ਘੁੰਮ ਘੁਮਾ ਕੇ ਫੇਰ ਪਿੰਡ ਪਹੁੰਚ ਚੱਲੇ ਆ ਕਿਉਂਕਿ ਬੰਦੇ ਦਾ ਫੋਨ ਘਰ ਰਹਿ ਗਿਆ ਫੋਨ ਚੱਕ ਲਿਆਈਏ ਵਲੌਗ ਯਾਰ ਐਂਡ ਕਰਨਾ ਹੀ ਫੋਨ ਚੱਕ ਲਿਆਈਏ ਤੇ ਅੱਜ ਇੱਕ ਵੀਡੀਓ ਦੇਖੀ ਇੱਕ ਵੀਰ ਨੇ ਪਾਈ ਹੋਈ ਸੀਗੀ ਆਪਣਾ ਭਰਾ ਹੀ ਉਹਨੇ ਸ਼ੇਅਰ ਕੀਤੀ ਕਿਸੇ ਦੀ ਵੀਡੀਓ ਕਹਿੰਦਾ ਯਾਰ ਤੁਸੀਂ ਕਹਿੰਦਾ ਮੇਰੇ ਘਰੇ ਆ ਜਾਂਦੇ ਆ ਕਹਿੰਦਾ ਘਰ ਆ ਕੇ ਬੈਲ ਮਾਰਦੇ ਰਹਿੰਦੇ ਆ ਤੇ ਕਹਿੰਦਾ ਤੁਸੀਂ ਮੈਨੂੰ ਮਿਲਣ ਨਾ ਆਇਆ ਕਰੋ ਕਹਿੰਦਾ ਮੇਰੇ ਕੋਲ ਵਲੌਗ ਨਹੀਂ ਸ਼ੂਟ ਕਰ ਰਿਹਾ ਉਹ ਸਾਲਿਆ ਜੇ ਤੂੰ ਉਹਨਾਂ ਨੂੰ ਮਿਲਣਾ ਹੀ ਨਹੀਂ
ਤੇ ਵਲੌਗ ਤੇਰਾ ਦੇਖ ਯਾਰ ਬਸ ਕੁਛ ਨਹੀਂ ਯਾਰ ਵੀਵਰਸ ਤੁਹਾਨੂੰ ਮਿਲ ਸਕਦੇ ਆ ਨਾਰਮਲ ਜੀ ਗੱਲ ਆ ਹੁਣ ਸਾਨੂੰ ਕੋਈ ਮਿਲਣ ਆਵੇ ਇਹੀ ਮੁਰੇ ਕਹਦੇ ਤੁਸੀਂ ਮਿਲਣ ਕਹਦੇ ਹੋ ਆ ਚੰਗੀਆਂ ਗੱਲਾਂ ਤਾਂ ਹੈ ਨਹੀਂ ਉਹ ਵੀਡੀਓ ਬਣਾਉਣੇ ਕਿ ਦੁਨੀਆ ਸਾਰੀ ਮਿਲੇ ਆਪਾਂ ਨੂੰ ਖੜ ਖੜ ਦੇਖਣ ਘਰੇ ਮਿਲਣ ਆਇਆ ਕਰਨ ਇੱਥੇ ਵੀਰ ਆ ਸਾਡੇ ਰਹਿੰਦੇ ਭਰਾ ਰਹਿੰਦੇ ਸਾਡੇ ਸਤਨਾਮ ਜੀ ਬਾਈ ਭਰਾ ਰਹਿੰਦੇ ਆ ਜਿਹੜਾ ਬੰਦਾ ਬਲੌਗਰ ਇਹੀ ਕਹੀ ਜਾਂਦਾ ਆ ਕਿ ਮੈਂ ਬਲੌਗ ਸ਼ੂਟ ਕਰਨਾ ਸੀ ਲੋਕੀ ਮੈਨੂੰ ਮਿਲਣ ਲੱਗ ਮੈਂ ਤਾਂ ਬਲੌਗ ਨਹੀਂ ਕਰਦਾ ਘਰੇ ਕਹਿੰਦਾ ਤੁਸੀਂ ਕਿੱਦਾਂ ਆ ਸਕਦੇ ਆ ਯਾਰ ਇਹ ਮੈਂ ਸੁਣਿਆ ਘਰੇ ਸਾਨੂੰ ਤਾਂ ਘਰ ਕਾਹਦਾ ਜੇ ਤੁਸੀਂ ਬਲੌਗ ਬਣਾਉਣੇ ਆ ਘਰ ਤਾਂ ਸਾਰਿਆਂ ਨੂੰ ਸਰਵ ਸਮਝ ਆਇਆ ਉਹ ਹੁਣ ਸਾਂਝੇ ਹੋ ਗਏ ਘਰ ਭਾਬੀ ਜੀ ਨੂੰ ਵੀ ਚਾਹ ਪਰ ਗਲਤ ਬੋਲਿਆ ਬੜਾ ਬੰਦਾ ਗਲਤ ਬੋਲਿਆ ਆ ਦੇਖੋ ਯਾਰ ਵਿਊਅਰਸ ਨੂੰ ਇਹ ਕਹਿਣਾ ਕਿ ਬਈ ਤੁਸੀਂ ਸਾਡੇ ਘਰੇ ਕਿਉਂ ਆਨੇ ਆ ਦੇਖੋ ਤਾਂ ਜੇ ਅਸੀਂ ਬਲੌਗ ਬਣਾਉਣੇ ਆ ਹਨਾ ਉਹ ਵੀ ਮੁੰਡਾ ਬਲੌਗਰ ਹੈ ਜਿਹਨੇ ਕਿਹਾ ਜੇ ਤੂੰ ਬਲੌਗ ਬਣਾਉਣਾ ਆ ਤੇਰੇ ਫੈਨਸ ਹੋਣਗੇ ਹਨਾ ਇੰਨੇ ਤੇਰੇ ਫੋਲੋਵਰਸ ਇੰਨੇ ਉਹਨਾਂ ਨੇ ਘਰੇ ਤਾਂ ਆਉਣਾ ਹੀ ਆ ਤੈਨੂੰ ਮਿਲਣ ਉਹਨਾਂ ਨੇ ਕਹਿਣਾ ਕਿ ਦੇਖੀਏ ਭਾਜੀ ਭਾਜੀ ਕਿੱਦਾਂ ਸੋਹਣਾ ਹੈ ਵੀ ਰੱਬ ਦੀ ਮਿਹਰ ਨਾਲ ਤੇਰਾ ਰੂਪ ਜਵਾੜਾ ਕਿੱਦਾਂ ਹਨਾ ਫੇਰ ਵੀ ਤੂੰ ਮੋਰੋ ਕਹਿਣ ਡਿਆ ਯਾਰ ਕਿ ਸਾਡੇ ਘਰੇ ਕਿਉਂ ਆਉਣੇ ਆ ਆਹ ਕਿਹੜੀ ਗੱਲ ਹੋਈ ਯਾਰ ਘਰੇ ਕਿਉਂ ਆਉਣੇ ਤੂੰ ਐ ਡਰਾਵਾ ਦੇ ਅਗਰ ਜੇ ਤੁਸੀਂ ਸਾਡੇ ਘਰੇ ਐਵੇਂ ਬੋਲਦੇ ਨੇ ਥੁੱਕ ਦੇਣਾ ਉੱਤੇ ਜਿੱਦਾਂ ਲੱਗਦਾ ਇੱਥੋਂ ਚੱਲ ਜਾ ਬੋਲਦੇ ਨੇ ਥੁੱਕ ਦੇਣਾ ਉੱਤੇ ਮੈਂ ਗੱਲ ਕਰਦਾ ਮੂੰਹ ਤੇ ਥੁੱਕਦਾ ਹਾਂ ਨਾ ਲੱਗਦਾ ਨਹੀਂ ਫੇਰ ਵੀ ਐਨੇ ਆਉਣਾ ਮੈਂ ਪਿੰਡ ਫੋਲੜੀ ਆ ਅੱਜ ਦੇ ਬਲੌਗ ਦਾ ਟਾਈਟਲ ਮਿਲ ਗਿਆ ਸਾਨੂੰ ਅੱਜ ਦੇ ਬਲੌਗ ਦਾ ਟਾਈਟਲ ਇਹੀ ਆ ਕੀ ਹੈ ਨਾ ਵੀਰਾਂ ਭੈਣਾਂ ਨੇ ਗੁੱਸਾ ਕਰਨਾ ਕਿਸੇ ਗੱਲ ਦਾ ਪਰ ਤੁਹਾਨੂੰ ਕੀ ਪਤਾ ਕਿਹਦੀ ਗੱਲ ਕਰਦੇ ਤੁਸੀਂ ਕਈ ਜਣੇ ਸਮਝ ਗਏ ਜਿਹਦੀ ਵੀ ਗੱਲ ਕਰਦੇ ਨਾ ਉਹਨੇ ਪਾਇਆ ਮੁੰਡੇ ਨੇ ਬਲੌਗਰ ਆ ਬਹੁਤ ਤਕੜਾ ਪਰ ਉਹਦਾ ਗੁੱਸਾ ਪਤਾ ਕੀ ਆ ਉਹ ਕਹਿੰਦਾ ਆ ਕਿ ਮੇਰੇ ਵਿਊਅਰਸ ਮੈਨੂੰ ਮਿਲਣ ਘਰੇ ਆ ਜਾਂਦੇ ਆ ਰੋਣ ਡਿਆ ਕਹਿੰਦਾ ਤੁਸੀਂ ਮੇਰੇ ਘਰੇ ਨਾ ਆਇਆ ਕਰੋ ਤੂੰ ਸਾਲਿਆ ਬਲੌਗ ਬਣਾਉਣਾ ਤੂੰ ਉਹਨਾਂ ਦੀ ਖਾਣਾ ਹੈ ਤੈਨੂੰ ਵਿਊ ਦਿੰਦੇ ਆ ਤੇਰੇ ਘਰੇ ਕਿਉਂ ਨਾ ਹੁਣ ਤੇਰਾ ਕਾਹਦਾ ਘਰ ਆ ਜਿਹੜਾ ਸਾਰੇ ਦੇਖਦੇ ਆ ਹੁਣ ਸਾਡਾ ਘਰ ਆ ਹੁਣ ਇਹ ਸਾਡਾ ਘਰ ਨਹੀਂ ਰਿਹਾ ਜਿਹੜੇ ਸਾਡੇ ਵਿਊਅਰਸ ਆ ਉਹ ਆ ਜਾਂਦੇ ਆ ਸਾਡੇ ਭਰਾ ਤਾਂ ਇੱਦਾਂ ਬੈਠ ਰਹਿੰਦੇ ਆਂਡੇ ਜਾ ਤੇਰਾ ਘਰ ਕਿਹੜਾ ਸਾਲਿਆ ਤੇਰਾ ਘਰ ਨਹੀਂ ਰਿਹਾ ਉਹ ਵਿਊਅਰਸ ਦਾ ਹੁਣ ਭਾਬੀ ਨੂੰ ਘੱਟ ਲਿਆ ਕਹਿੰਦਾ ਤੁਸੀਂ ਵਿੱਚ ਕਹਿੰਦਾ ਬਿੱਲ ਮਾਰਦੇ ਆ ਕੇ ਉਹ ਇੱਕ ਦੇ ਸ਼ੂਟ ਕਰਦੇ ਵਿੱਚ ਬਿੱਲ ਮਾਰ ਲੱਖ ਦੀ ਲਾਹਣਤ ਦੇਖਣ ਵਾਲਿਆਂ ਤੇ ਆ ਜੀ ਹੈ ਜਿਹੜਾ ਬੰਦਾ ਕਹੀ ਜਾਂਦਾ ਮੈਂ ਤੁਹਾਨੂੰ ਮਿਲਣਾ ਹੀ ਨਹੀਂ ਚਾਹੁੰਦਾ ਮੇਰਾ ਫੀਲ ਹੋਇਆ ਤੁਹਾਡੇ ਵਿਆਹ ਤੇ ਮੈਂ ਬੇਇੱਜ਼ਤੀ ਫੀਲ ਕਰ ਗਿਆ ਵੀ ਤਾਂ ਤੁਹਾਡੇ ਵਿਆਹ ਤੇ ਹੀ ਬੋਲ ਰਹੇ ਆ ਤੁਹਾਡੇ ਵਿਆਹ ਤੇ ਇਹ ਨਾ ਸੋਚਿਓ ਤੁਸੀਂ ਲੋੜੋ ਇੱਕਦਮ ਵੀਡੀਓ ਮੋਰੇ ਆ ਗਈ ਹੁਣੇ ਦੇਖਦੇ ਦੇਖਦੇ ਉਹ ਤਾਂ ਬੜੀ ਲੱਸੀ ਕਰਦੀ ਲੱਸੀ ਹਾਂ ਕਹਿੰਦਾ ਸਾਡੇ ਘਰੇ ਮਿਲਣ ਲਾਉਂਦੇ 10 ਸਾਲ ਆ ਤੂੰ ਤੂੰ ਸਾਰਾ ਸੁਪਰ ਸਟਾਰ ਆ ਬਲੌਗ ਇੰਡਸਟਰੀ ਦਾ ਬਹੁਤ ਤਕੜਾ ਤਕੜਾ ਦਾ ਬਲੌਗਰ ਇਦਾਂ ਕਹਿੰਦੇ ਨੇ ਤਕੜਾ ਜਿਹਦਾ ਘੋਲਾ ਕਰ ਕਰਕੇ ਗਾਂ ਗਿਆ ਹੁੰਦਾ ਨਹੀਂ ਨਹੀਂ ਤਕੜਾ ਤਾਂ ਕਿ ਸਭ ਤੋਂ ਵਧੀਆ ਰੋਸਟ ਇੱਥੇ ਹੀ ਹੋਏ ਆ ਅੱਛਾ ਅੱਛਾ ਤਕੜਾ ਤਾਂ ਅੱਛਾ ਬਹੁਤ ਸਾਰੇ ਟੱਬਰ ਨੂੰ ਜਲੀਲ ਕਰਾਇਆ ਨੇ ਉਹ ਅੱਛਾ ਇਦਾਂ ਵੀ ਹੋਇਆ ਵਾਹਿਗੁਰੂ ਜੀ ਅੱਛਾ ਬਸ ਮੈਂ ਇਹ ਕੋ ਉਧਰ ਸਰ ਦਰਸ਼ਨ ਕਰੋ ਤੁਸੀਂ ਵੀਰ ਸਾਰੇ ਜਲੀਲ ਕਰਵਾਏ ਨੇ ਫੇਰ ਹੁਣ ਕਹਿੰਦਾ ਕਿ ਸਾਡੇ ਘਰੇ ਮਿਲਣ ਨਾ ਆਇਆ ਕਰੋ ਭਰਾ ਤੇਰੇ ਫੈਨਸ ਆ ਫੇਰ ਵੀ ਇੰਨੀ ਜਲੀਲ ਹੋ ਗਏ ਵੀ ਤੇਰੇ ਫੈਨਸ ਆ ਜਿਹੜੇ ਤੈਨੂੰ ਮਿਲਣ ਆਉਂਦੇ ਫੇਰ ਤੂੰ ਕਹਿੰਦਾ ਚਲੋ ਯਾਰ ਆਪਾਂ ਨੂੰ ਥੰਬਨੇਲ ਮਿਲ ਗਿਆ ਜਲਾਲਤ ਦੀ ਦੂਜਾ ਨਾਮ ਤੂੰ ਆਪਣੇ ਸਿੰਗਾਪੁਰੀ ਸਾਹਿਬ ਵਿੱਕੀ ਭਾਜੀ ਸਿੰਗਾਪੁਰ ਆਇਆ ਮਲੇਸ਼ੀਆ ਤੋਂ ਆਇਆ ਪਰ ਹੈ ਸਿੰਗਾਪੁਰੀ ਡੈਡੀ ਸ਼ੁਰੂ ਤੋਂ ਸਿੰਗਾਪੁਰ ਸੀ ਦਾਦਕੇ ਮੇਰੇ ਸਿੰਗਾਪੁਰ ਦਾਦਾ ਦਾਦੀ ਸਾਰੇ ਸਿੰਗਾਪੁਰ ਭਾਜੀ ਭਾਵਾਂ ਮਲੇਸ਼ੀਆ ਤੋਂ ਆਇਆ ਪਰ ਹੈ ਸਿੰਗਾਪੁਰੀ ਆ ਹਾਂ ਹੋਰ ਭਾਜੀ ਠੀਕ ਹੈ ਹੋਰ ਸੁਣਾਓ ਕਿੱਦਾਂ ਭਾਜੀ ਤੁਹਾਨੂੰ ਲਾਜਾ ਲੱਗਦਾ
ਭਾਈ ਤੇਰਾ ਕੀ ਕਹਿਣਾ ਇਸ ਬਾਰੇ? ਭਾਈ ਗੁਰਦਾਸਪੁਰੋਂ ਆਇਆ ਸਵੇਰੇ ਭਾਜੀ, ਬੀਨਾ ਸਸਤੀ ਜਿਹੜੀ ਭਾਜੀ ਸ਼ਰਾਬ ਸਸਤੀ ਹੋ ਗਈ, ਤੇਰਾ ਕੀ ਕਹਿਣਾ ਇਹਦੇ ਬਾਰੇ? ਲੋਕੀ ਵਿਗੜੇ ਆ ਜ਼ਿਆਦਾ ਕਿ ਨਹੀਂ? ਲੋਕੀ ਵਿਗੜ ਜਾਣੇ ਹੁਣ, ਮੈਂ ਸੱਚੇ ਮੈਂ ਕੱਲ ਗਿਆ ਬਟਾਲੇ, ਮੈਂ ਗਿਆ ਸੀ ਉਧਰ, ਨਵੀ ਮੈਨੂੰ ਕਹਿੰਦਾ, ਕਹਿੰਦਾ ਸਾਡੀ ਰਿਸ਼ਤੇਦਾਰੀ ਆ ਰਮਦਾਸ ਆ ਬਾਰਡਰ ਦੇ ਉੱਤੇ ਪਿੰਡ, ਉਹਦੇ ਨਾਲ ਹੀ ਇਹਨਾਂ ਦੇ, ਉੱਥੋਂ ਅਸੀਂ ਬੋਤਲ ਲਈ 200 ਰੁਪਏ ਦੀ, ਤੇ ਉਹਨਾਂ ਨੇ ਉੱਥੇ ਲਈ ਸੀ ਪੰਜਾਬ ਕਿੰਗ ਦੀ, ਇੱਥੇ 400 ਦੀ, ਬਸ ਸ਼ਰਾਬ ਦੀ ਗੱਲ ਕੀਤੀ ਬਾਅਦ ਚ ਭਾਜੀ ਨੇ ਇੱਕ ਸੱਪ ਵੀ ਲੜਾਇਆ ਕਿਸੇ ਦੇ ਸੱਪ ਲੜਾਈ ਗੱਲ ਹੈਗੀ ਏਦਾਂ ਸੌ ਥਰਸਾ ਸਿਰੇ ਤੇ ਗੰਢ ਇਹਨੂੰ ਭਾਵੇਂ ਸੱਚ ਸਮਝੋ ਭਾਵੇਂ ਝੂਠ ਦੀ ਪੰਡ ਮਾਤਾ ਭਾਵੇਂ ਇੱਧਰ ਸੀ ਭਾਵੇਂ ਸੀਗੀ ਬਾਹਰ ਕਹਿਣ ਨੂੰ ਜੋ ਮਰਜ਼ੀ ਕਹੋ ਸੀ ਯਾਰਾਂ ਦੀ ਯਾਰ ਉਹ ਕਿਆ ਛੇੜਾ ਕਰਕੇ ਹਿੱਲੋ ਦੀਆਂ ਗੱਲਾਂ ਦੱਸਿਓ ਮੈਨੂੰ ਸਭ ਤੋਂ ਯਾਰ ਮੇਨ ਗੱਲ ਹੈ ਜਨੀਕ ਆਈਟਮ ਤਾਂ ਆਉਣੀ ਹੈ। ਇੱਕ ਮਿੰਟ ਕਰੋ, ਬਾਕੀ ਬਾਅਦ ਅੱਜ ਦੱਸਦੀ ਆ ਮੈਨੂੰ ਹੌਲੀ ਗੱਲ ਇਹ ਤੇ। ਬਾਬਾ ਜੀ ਤੁਸੀਂ ਜਿਹੜੀ ਕੰਧ ਦੇਖੀ ਨਾ ਸ਼ਤੀਰ ਵਾਲੀ, ਉਹ ਇੱਦਾਂ ਆ, ਆਹ ਦੇਖੋ ਸਾਹਮਣੇ ਲਿਖਿਆ ਨਾ, ਪੰਜਾਬੀ ਬੋਲੋ, ਪੰਜਾਬੀ ਪੜ੍ਹੋ, ਪੰਜਾਬੀ ਲਿਖੋ, ਗਾਹ ਕਰੋ ਮਾੜਾ ਜਿਹਾ, ਨਾਲ ਹੀ ਪੰਜਾਬੀ ਦੇਖੋ ਕੰਧ ਤੇ ਲਿਖੀ ਹੋਈ, ਪਲੇ ਲਰਨ ਐਂਡ ਗਰੋ ਟੂਗੈਦਰ, ਇਹ ਹੈਗੀ ਪੰਜਾਬੀ ਭਾਸ਼ਾ। ਇਸ ਕਰਕੇ ਇੱਥੋਂ ਭਾਸ਼ਾ ਸਿੱਖ ਕੇ ਗਏ ਆ, ਸਿੱਧੇ ਜਾਂਦੇ ਹੀ ਜੋ ਦਰਦ ਭਰਿਆ ਸੀ ਮਨ ਵਿੱਚ ਨਾ, ਉਹਦਾ ਉਹਨੇ ਕੰਧ ਤੇ ਉਤਾਰ ਦਿੱਤਾ ਆਪਣੇ ਸ਼ਬਦਾਂ ਚ ਪਰੋ ਕੇ ਰੱਖ ਦਿੱਤਾ। ਯੂਨੀ ਦਾ ਸਵਿਮਿੰਗ ਪੂਲ ਦੇਖ ਲੋ, ਘਰੇ ਆਏ ਆ, ਫਿਰ ਉਸ ਤੋਂ ਬਾਅਦ ਫੇਰ ਦੁਬਾਰਾ ਗਏ ਸਿਟੀ ਨੂੰ, ਏਦਾਂ ਜਲੰਧਰ ਨੂੰ ਸਿਟੀ ਦੁਆਰਾ ਫੇਰ ਗਏ ਸੀਗੇ, ਉੱਥੇ ਕੰਮ ਕਾਰ ਕੀਤੇ, ਗੱਲਾਂ ਬਾਤਾਂ ਹੋਰ ਕੀਤੀਆਂ, ਬਟ ਚੱਕਰ ਇਹ ਪੈ ਗਿਆ ਕਿ ਉਹ ਪਤਾ ਨਹੀਂ ਕਿੱਦਾਂ ਫਾਈਲਾਂ ਕਰਪਟ ਕਰੁਪਟ ਹੋ ਕੇ ਉੱਡ ਗਈਆਂ, ਖਰੇ ਆਪ ਹੀ ਡਿਲੀਟ ਕਰ ਬੈਠੇ, ਪਤਾ ਨਹੀਂ ਕੀ ਚੱਕਰ ਹੋਇਆ। ਚਲੋ ਜਿੱਦਾਂ ਵੀ ਸੀਗਾ, ਜੋ ਗੱਲਾਂ ਬਾਤਾਂ ਕੀਤੀਆਂ ਉਹਨਾਂ 'ਤੇ ਅਮਲ ਕਰਿਓ, ਅਤੇ ਕੁਛ ਗਲਤ ਤਾਂ ਵੈਸੇ ਗੱਲ ਹੈ ਨਹੀਂ ਗੀ। ਅਤੇ ਬਾਕੀ ਜਿਹੜੀ ਡਾਕਟਰ ਸਾਹਿਬ ਕੋਲ ਮੈਂ ਗਿਆ ਸੀਗਾ, ਉਹਦਾ ਚੱਕਰ ਇਹ ਹੋਇਆ ਕਿ ਮੈਂ ਮੈਡੀਸਨ ਬੰਦ ਕਰ ਦਿੱਤੀ ਸੀਗੀ, ਇਸ ਕਰਕੇ ਮੈਡੀਸਨ ਦੁਬਾਰਾ ਚਾਲੂ ਕਰਨੀ ਪੈਣੀ ਆ। ਥੋੜ੍ਹੀ ਬਹੁਤੀ ਪ੍ਰੋਬਲਮ ਵਾਲਾਂ ਵਿੱਚ ਹੈਗੀ, ਉਹ ਦੁਬਾਰਾ ਆਪਣੇ ਆਪ ਠੀਕ ਹੋ ਜਾਣਗੇ। ਅਤੇ 8 ਮਹੀਨੇ ਮੈਡੀਸਨ ਖਾਣੀ ਸੀ, ਮੈਂ 3 ਮਹੀਨੇ ਹੈਗੇ ਬੰਦ ਕਰ ਦਿੱਤੀ ਹੈ, ਕੁਛ ਤੇਲ ਜਿਹਾ ਲਾਉਣਾ ਹੁੰਦਾ ਉਹ ਵੀ ਬੰਦ ਕਰਤਾ ਸੀਗਾ, ਬਾਕੀ ਰਿਜ਼ਲਟ ਪੂਰਾ ਓਕੇ ਆ ਵਾਲਾਂ ਦਾ। ਅਤੇ ਦੂਜੀ ਗੱਲ, ਜੋ ਗੱਲਾਂ ਹੋਈਆਂ ਬਸ ਸਾਰੀਆਂ ਸਹੀ ਆ, ਤੁਸੀਂ ਵੀ ਉਹਨਾਂ ਨਾਲ ਸਹਿਮਤੀ ਹੋਵੋਗੇ, ਜੇ ਕੋਈ ਭੁੱਲ ਚੁੱਕ ਹੋ ਗਈ ਹੈ ਤਾਂ ਮਾਫ਼ ਕਰਿਓ, ਬਾਬਾ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਅਤੇ ਕਮੈਂਟ ਕਰਿਓ ਵਧੀਆ ਵਧੀਆ ਜੇ, ਸੋਹਣੇ ਸੋਹਣੇ ਤਾਂ ਬਹੁਤ ਕਰ ਲਏ, ਹੁਣ ਵਧੀਆ ਵਧੀਆ ਕਮੈਂਟ ਕਰਿਓ। ਅਤੇ ਤੁਹਾਨੂੰ ਪਤਾ ਹੀ ਆ ਫੇ 1 ਲੱਖ ਸਬਸਕ੍ਰਾਈਬਰ ਹੋਣਗੇ, ਅਤੇ ਉਸ ਟਾਈਮ ਆਪਾਂ ਫਿਰ ਤੁਹਾਨੂੰ ਪਤਾ ਹੀ ਆ ਗਿਵ ਅਵੇ ਕਰਾਂਗੇ। ਆਈਫੋਨ ਕਿਹੜਾ? 13 Pro Max ਕਰਾਂਗੇ, ਹਾਂ ਜ਼ਰੂਰ। ਅਤੇ ਕਮੈਂਟ ਹੋ ਗਏ, ਤੁਸੀਂ ਸੋਹਣੇ ਸੋਹਣੇ ਲਿਖ ਕੇ ਬਹੁਤ ਕੀਤੇ ਆ, ਅਤੇ ਸੋਹਣੇ ਸੋਹਣੇ ਲਿਖ ਕੇ ਨਾ ਕਰਿਓ, ਯਾਨੀ ਕਿ ਉਦੀ ਬਸ ਵਧੀਆ ਕਮੈਂਟ ਕਰਿਓ, ਅਤੇ ਜੇ ਕੁਛ ਗਲਤ ਲੱਗਦਾ ਉਹ ਵੀ ਦੱਸ ਦਿਓ, ਬਟ ਆਪਣੀ ਜਿਹੜਾ ਨਾ ਮਰਿਆਦਾ 'ਚ ਰਹਿ ਕੇ, ਜਿਹੜਾ ਗਲਤ ਕੁਛ ਗਲਤ ਨਾ ਲਿਖਿਓ, ਕੁਛ ਮਰਿਆਦਾ 'ਚ ਰਹਿ ਕੇ ਦੱਸਿਓ ਵੀ ਆਹ ਗੱਲ ਗਲਤ ਹੈ, ਇੱਦਾਂ ਨਾ ਕਰੋ ਵੀਰੇ, ਠੀਕ ਆ। ਬਾਕੀ ਇੱਥੇ ਤੱਕ ਵਲੌਗ ਦੇਖਣ ਵਾਸਤੇ ਬਹੁਤ ਬਹੁਤ ਥੈਂਕਸ, ਬਾਬਾ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਪੰਜਾਬੀਓ।